ਅਸੀਂ ਬਾਬਾ ਦੀਪ ਸਿੰਘ ਨਗਰ ਤੋਂ ਸੇਵਾ ਕਰ ਰਹੇ ਹਾਂ ਜੀ। ਹਾਂਜੀ ਇੱਥੇ ਫਲੱਡ ਆਇਆ ਹੋਇਆ ਹੈ। ਅੱਛਾ ਜੀ ਅਸੀਂ ਫਲੱਡ ਦੇ ਵਿੱਚ ਆਪ ਵੀ ਫਸਿਆ ਪਰ ਸਾਨੂੰ ਆਪਣਾ ਨਹੀਂ ਅਸੀਂ ਸੰਗਤ ਨੂੰ ਦੇਖ ਲੈ पूरी। सब नॉर्मल तरीके नाल चल रही ने, सही है इस टाइम माहौल, तो इधर घबराने की कोई लोड़ नहीं, माहौल बिल्कुल ठीक है जी। आओ मैं थोनों बाकी भी दिखानी हूँ। दोस्तों तुसी देख रहे हो नवे बस स्टैंड का माहौल, आ देखो तुसी देखो कि नॉर्मल तरीके नाल है, जिहड़ी सारी ट्रैफिक शुरू हो चुकी है, सब कुछ तकरीबन सही हो गया। इत्थे जाम लग्या होया जी, ट्रैफिक बहुत ज्यादा होंदी इत्थे, जाम लग जांदा अक्सर। अगे हैगा लाइटां वाला चौंक है जिहड़ा बस स्टैंड दे नवें बस स्टैंड दे कोल, जिहड़े तुसी देखो आ सवारियां जा रहियां ने, सवारियां बैठियां भी ने, कुछ इंतजार कर रहियां ने जाण दा, जिहड़ियां इत्थे फसियां होईयां सी अपने अपने घरां जा रहे ने, जिधर भी जिसने जाना हैगा। रोड खुल चुकिया ते ट्रैफिक बहुत ज्यादा है, तुसी देख सकदे हो जाम काफी दूर तक। तो दोस्तों तुसी देख रहे हो सवारियां जिथे हैगियां सीगियां फसियां होईयां सी सारियां अपने अपने घरां जा रहियां ने, इत्थे काफी ज्यादा ट्रैफिक हैगी है। दोस्तों ये जिहड़ा एरिया मेरे तुसी सामने देख रहे हो ये अर्बन स्टेट का ही एरिया हैगा, ते तुसी देख रहे हो माहौल सही है, इत्थे भी ऑलमोस्ट ठीक हो चुका। आ तुसी देख रहे हो मेरे सामने अर्बन स्टेट एरिया, आओ मैं थोनू होर भी दिखानी हूँ। आ देखो जी ट्रालियां जा रही ने, इन दे विच लंगर का समान है, ये लोगों तक समान पहुँचाया जा रहा, लंगर रोटी पानी का प्रबंध है। दोस्तों तुसी देख रहे हो अर्बन स्टेट का एरिया, ये देखो तुसी इत्थे तकरीबन बस थोड़ा थोड़ा पानी है, बाकी तकरीबन साफ हो चुका, ठीक है माहौल। आ देखो तुसी ये सारा अर्बन स्टेट का एरिया ही है, ये अर्बन स्टेट का एरिया है दोस्तों। अज इत्थे पानी वड़िया सी घर चा, देख लो तुसी ये कपड़े पाए हुए ने लोगों ने सुकने, पानी तकरीबन खत्म हो चुका, ऑलमोस्ट सब कुछ ठीक है, सो घबराने की कोई लोड़ नहीं हैगी। आ तुसी देख रहे हो मेरे सामने सारा एरिया, लोग अपने घर का समान है जिहड़ा सुकान लगे हुए ने, कपड़े सुकान लगे हुए ने, देख लो तुसी ऑलमोस्ट बाकी सी ठीक है, अपनी अपन दुकाना की घर की सफाई की जा रही है, क्योंकि बरसात तो बाद आ जो फ्लड आया उस तो बाद तकरीबन काफ़ी समान है जोड़ा खराब भी हो चुका, तो बाकी जोड़ा खराब समान है उन्होंने बहर क्या जा रहा, साफ सफाई चल रही है, तकरीबन सारे इदा का ही माहौल देखने मिल रहा। तो आ देख लो तुम सामने ये मार्केट है सारी अर्बन स्टेट की जिते मैं कवर कर रही हूँ। उस तो हड़ा के दौरान लोगों की सेवा लिए लंगर लगाए जा रहे हैं, तुम देख रहे हो ट्रालियाँ खड़िया ने, आओ मैं थोनू दिखानी हाँ ये जी सेवा की जा रही है कि यह कितों लंगर आया। सत श्रीकाल बाबा जी। श्रीकाल जी, वाहेगुरु जी का खालसा, वाहेगुरु जी की फतेह। संत बाबा बलजिंदर सिंह जी महापुर गराड़ा साहब वाले वालों संत आश्रम लुधियाणा के सारे समूह सेवादार, तकरीबन कई रोज़ तो पहला असी
ਦਸਨੋੜ ਦੇ ਇਲਾਕੇ 'ਚ ਪਰ ਅਸੀਂ ਦੇਵੀਗੜ੍ਹ ਜੁਲਕਾ ਮਗਰ ਸਾਹਿਬ ਸਾਰੇ ਅੱਜ ਇਸ ਇਲਾਕੇ ਦੀ ਸੰਗਤ ਦੀ ਅਰਬਨ ਸਟੇਟ ਤੋਂ ਗੋਬਿੰਦਬਾਗ ਤੋਂ ਬਾਬਾ ਦੀਪ ਸਿੰਘ ਨਗਰ ਤੋਂ ਬੇਨਤੀ ਆਈ ਹੈ ਵੀ ਲੰਗਰ ਪਾਣੀ ਅਤੇ ਸਾਰੀ ਸੰਗਤ ਵਾਸਤੇ ਅਸੀਂ ਲੱਸੀ ਚੌਲ ਦਾਲ ਸਬਜ਼ੀ ਪ੍ਰਸ਼ਾਦੇ ਅਤੇ ਪਾਣੀ ਦੀ ਬੋਤਲਾਂ ਲੈ ਕੇ ਸਪੈਸ਼ਲ ਆਏ ਵੀ ਸੰਗਤ ਦੇ ਸੋ ਤੁਸੀਂ ਦੋਸਤੋ ਦੇਖ ਰਹੇ ਹੋ ਕਿ ਪੂਰੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੰਗਤਾਂ ਲਈ ਲੰਗਰ ਚਲਾਏ ਜਾ ਰਹੇ ਨੇ, ਲੰਗਰ ਛਕਾਏ ਜਾ ਰਹੇ ਨੇ। ਬੇਸ਼ੱਕ ਹੜ੍ਹਾਂ ਦਾ ਮਾਹੌਲ ਹੈ, ਫਿਰ ਵੀ ਜਿੱਦਾਂ ਸਾਡੇ ਪੰਜਾਬੀਆਂ ਦੇ ਖੂਨ ਵਿੱਚ ਵਸਿਆ ਹੋਇਆ ਕਿ ਕਿਤੇ ਵੀ ਕਿਸੇ ਨੂੰ ਮੁਸੀਬਤ ਪੈਂਦੀ ਹੈ ਅਸੀਂ ਉੱਥੇ ਹੀ ਜਾ ਕੇ ਖੜ੍ਹਦੇ ਹਾਂ। ਸੋ ਇਹ ਗੁਰੂ ਦੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਅਟੁੱਟ ਸੇਵਾ ਕਰ ਰਹੀਆਂ ਨੇ। ਦੇਖ ਰਹੇ ਹੋ ਤੁਸੀਂ ਟਰਾਲੀਆਂ ਲੰਗਰਾਂ ਦੀਆਂ ਭਰੀਆਂ ਹੋਈਆਂ ਨੇ, ਉਹ ਸਾਹਮਣੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਜਲ ਦੀ ਹੈ ਜਿਹੜੀ ਪੂਰੀ ਟਰਾਲੀ ਭਰੀ ਹੋਈ ਆ ਅਤੇ ਇਹ ਸੰਗਤਾਂ ਤੱਕ ਪਹੁੰਚਾਇਆ ਜਾ ਰਿਹਾ ਜਿਹੜਿਆਂ ਨੂੰ ਇਸ ਟਾਈਮ ਜ਼ਰੂਰਤ ਹੈਗੀ ਆ। ਜਿੱਥੇ ਵੀ ਕਿਸੇ ਨੂੰ ਜ਼ਰੂਰਤ ਹੈ ਲੰਗਰ ਬਾਰੇ ਕਹਿ ਸਕਦਾ ਉੱਥੇ ਲੈ ਕੇ ਆਵਾਂਗੇ। ਅੱਛਾ ਜੀ, ਕਿਸੇ ਥਾਂ ਵੀ। ਸੋ ਵਾਹਿਗੁਰੂ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਜੀ, ਤੁਸੀਂ ਇੱਦਾਂ ਹੀ ਤੰਦਰੁਸਤ ਰਹੋ ਅਤੇ ਸੇਵਾ ਕਰਦੇ ਰਹੋ। ਤੁਹਾਡੇ 'ਤੇ ਸਾਨੂੰ ਮਾਣ ਹੈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਕਿੱਦਾਂ ਸੰਗਤਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਹੈ। ਦੇਖੋ ਪਟਿਆਲੇ ਦੀ ਵੱਡੀ ਨਦੀ ਜਿੱਥੇ ਮੈਂ ਇਸ ਟਾਈਮ ਖੜੀ ਹਾਂ, ਤੁਸੀਂ ਦੇਖ ਰਹੇ ਹੋ ਪਹਿਲਾਂ ਇੱਥੇ ਪਾਣੀ ਬਹੁਤ ਜ਼ਿਆਦਾ ਸੀ ਪਰ ਹੁਣ ਪਾਣੀ ਦਾ ਲੈਵਲ ਠੀਕ ਹੈ ਅਤੇ ਪਾਣੀ ਆਰਾਮ ਨਾਲ ਇੱਥੋਂ ਦੀ ਲੰਘ ਰਿਹਾ। ਤੁਸੀਂ ਦੇਖ ਲਓ ਪਾਣੀ ਬਿਲਕੁਲ ਸ਼ਾਂਤੀ ਨਾਲ ਜਾ ਰਿਹਾ ਹੈਗਾ। ਪਹਿਲਾਂ ਇੱਥੇ ਇੰਨਾ ਜ਼ਿਆਦਾ ਪਾਣੀ ਸੀ ਕਿ ਤੁਸੀਂ ਇਹਦਾ ਸ਼ੋਰ ਸੁਣ ਕੇ ਵੀ ਡਰ ਜਾਂਦੇ ਜੇ ਸੁਣਦੇ। ਹਾਂਜੀ ਹਾਂਜੀ, ਅੱਛਾ ਜੀ, ਉਹ ਜਿਹੜਾ ਸਾਹਮਣੇ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੀ ਹਾਂ, ਇਹ ਜਿਹੜਾ ਹੈਗਾ ਆਹ ਪੁੱਲ, ਇਹਦੇ ਉੱਪਰ ਦੀ ਪਾਣੀ ਚੜ੍ਹ ਰਿਹਾ ਸੀ। ਤੁਸੀਂ ਸੋਚ ਲਓ ਕਿੰਨਾ ਕੁ ਪਾਣੀ ਹੋਏਗਾ। ਇਹ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਜਿਹੜੇ ਇੱਥੇ ਰਹਿੰਦੇ ਨੇ ਕਿੰਨਾ ਕੁ ਪਾਣੀ ਸੀਗਾ ਪੁੱਲ ਦੇ ਉੱਪਰ ਦੀ ਚੜ੍ਹ ਰਿਹਾ ਸੀ। ਹਾਂਜੀ, ਆਪਾਂ ਬਾਜਵਾ ਕਲੋਨੀ ਪੁੱਲ 'ਤੇ ਖੜ੍ਹੇ ਹਾਂ ਜੀ। ਇਹ ਆਪਣਾ ਗੁਰੂ ਨਾਨਕ ਨਗਰ ਵਾਲਾ ਪੁੱਲ ਦੇ ਉੱਪਰ ਪਾਣੀ ਸੀਗਾ। ਅੱਛਾ ਜੀ, ਕਿੱਥੇ ਤੱਕ ਪਾਣੀ ਸੀਗਾ? ਸਾਰੀ ਏਰੀਏ ਇੱਧਰ ਨੂੰ ਗੋਬਿੰਦ ਬਾਗ ਬਣ ਲਿਆ, ਸਾਰੀ ਏਰੀਆ ਪਾਣੀ ਦੇ ਵਿੱਚ ਸੀਗਾ। ਅੱਛਾ, ਤੇ ਆਪਣਾ ਗੁਰੂ ਨਾਨਕ ਵਾਲਾ ਪੁੱਲ, ਗੁਰੂ ਨਾਨਕ ਨਗਰ ਵਾਲਾ ਪੁੱਲ ਦੇ ਉੱਤੋਂ ਪਾਣੀ ਚੱਲ ਰਿਹਾ ਸੀ। ਕਾਫੀ ਜ਼ਿਆਦਾ ਪਾਣੀ ਸੀ, ਹੁਣ ਠੀਕ ਹੈ ਸਾਰਾ ਹਨਾ? ਮਤਲਬ ਕਾਰਪੋਰੇਸ਼ਨ ਨੇ ਰੋਕ ਲਗਾਈ ਸੀ ਪੁੱਲ ਦੇ ਉੱਪਰ ਨਾ ਚੜੋ। ਹਾਂ ਹਾਂ, ਠੀਕ ਹੈ ਜੀ। ਹੁਣ ਦੋਸਤੋ ਤਕਰੀਬਨ ਹਾਲ ਹੈ ਜਿਹੜਾ ਮਾੜਾ ਜਿਹਾ, ਸਾਰਾ ਠੀਕ ਹੈ ਜੀ। ਇੱਧਰ ਵੀ ਆਪਾਂ ਇੱਧਰੋਂ ਵੀ ਦਿਖਾ ਦਿੰਦੇ ਹਾਂ ਨਦੀ। ਆਹ ਦੇਖੋ ਤੁਸੀਂ, ਇਹ ਉਹੀ ਨਦੀ ਹੈ ਜਿਹੜੀ ਬਹੁਤ ਜ਼ਿਆਦਾ ਭਰ ਕੇ ਚੱਲ ਰਹੀ ਸੀ ਅਤੇ ਹੁਣ ਸਹੀ। ਦੋਸਤੋ ਮੈਂ ਇਸ ਟਾਈਮ ਹੈਗੀ ਹਾਂ ਜਿਹੜੀ ਨਵੇਂ ਬੱਸ ਸਟੈਂਡ ਤੋਂ ਸਰਹੰਦ ਵੱਲ ਰੋਡ ਜਾਂਦੀ ਹੈ, ਉਸ ਪੁੱਲ 'ਤੇ ਹਾਂ ਮੈਂ। ਅਤੇ ਆਹ ਹੈਗਾ ਨੀਚੇ ਪਟਿਆਲੇ ਦਾ ਮਾਹੌਲ, ਇਹ ਰੇਲਵੇ ਲਾਈਨ ਦੇ ਲਾਗੇ ਹੈ ਬਿਲਕੁਲ ਘਰ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇੱਥੇ ਵੀ ਮਾਹੌਲ ਤਕਰੀਬਨ ਸਹੀ ਹੈ। ਦੋਸਤੋ ਤੁਸੀਂ ਇਹ ਜਿਹੜਾ ਸਾਹਮਣੇ ਦੇਖ ਰਹੇ ਹੋ, ਇਹ ਫੋਕਲ ਪੁਆਇੰਟ ਦਾ ਏਰੀਆ ਹੈਗਾ। ਇਹ ਉਹ ਨਦੀ ਹੈ ਜਿਹਦੇ ਵਿੱਚੋਂ ਪਾਣੀ ਆਇਆ ਸੀਗਾ, ਧਿਆਨ ਨਾਲ ਦੇਖ ਲਓ। ਇਹ ਵੱਡੀ ਨਦੀ ਉਹੀ ਨਦੀ ਹੈ ਜੀ। ਇਹ ਮੈਂ ਇਸ ਟਾਈਮ ਦੌਲਤਪੁਰ ਵਾਲੇ ਪੁੱਲ 'ਤੇ ਖੜ੍ਹੀ ਹਾਂ। ਆਹ ਹੈ ਪੁੱਲ ਅਤੇ ਸਾਹਮਣੇ ਹੈਗਾ ਮੇਰੇ ਦੌਲਤਪੁਰ ਪਿੰਡ। ਇੱਥੇ ਵੀ ਕਾਫੀ ਮਾਤਰਾ 'ਚ ਪਾਣੀ ਸੀ। ਆਹ ਤੁਸੀਂ ਦੇਖ ਲਓ, ਇਹ ਦੌਲਤਪੁਰ ਦੇ ਘਰ ਨੇ। ਇਹ ਹੈਗੀ ਹੈ ਵੱਡੀ ਨਦੀ। ਅਤੇ ਸਾਹਮਣੇ ਆ ਪਿੰਡ। ਇਹ ਤੁਸੀਂ ਦੋਸਤੋ ਜਿਹੜੀ ਜਗ੍ਹਾ ਦੇਖ ਰਹੇ ਹੋ, ਇਹ ਦੌਲਤਪੁਰ ਦੇ ਲਾਗੇ ਬੱਚੇ ਇੱਥੇ ਖੇਡਣ ਆਉਂਦੇ, ਕ੍ਰਿਕਟ ਮੈਦਾਨ ਸੀਗਾ। ਇਹ ਜਦੋਂ ਪਾਣੀ ਆਇਆ ਹੁਣ ਇਹ ਪੂਰਾ ਉੱਪਰ ਤੱਕ ਭਰਿਆ ਹੋਇਆ ਸੀਗਾ, ਪਰ ਇਸ ਟਾਈਮ ਪਾਣੀ ਸੁੱਕ ਚੁੱਕਿਆ, ਪਰ ਇਹ ਸਾਰਾ ਗਿੱਲਾ ਹੈ ਹਲੇ ਇੱਥੇ, ਪਰ ਪਾਣੀ ਨਿਕਲ ਚੁੱਕਿਆ। ਸਾਹਮਣੇ ਦੌਲਤਪੁਰ ਪਿੰਡ ਆ, ਮੈਂ ਇੱਥੇ ਹੀ ਖੜ੍ਹੀ ਹਾਂ ਹਲੇ ਪੁੱਲ 'ਤੇ। ਅਤੇ ਇੱਧਰਲੇ ਪਾਸੇ ਹੈ ਹਲੇ ਥੋੜ੍ਹਾ ਜਿਹਾ ਪਾਣੀ, ਬਾਕੀ ਠੀਕ ਹੈ ਜੀ। ਦੋਸਤੋ ਇਸ ਟਾਈਮ ਮੈਂ ਖੜ੍ਹੀ ਹਾਂ ਸ਼ਾਂਤੀ ਨਗਰ। ਸ਼ਾਂਤੀ ਨਗਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ, ਨਦੀ ਬਿਲਕੁਲ ਨੇੜੇ ਆ ਇਹਦੇ, ਅਤੇ ਸਭ ਤੋਂ ਜਿਹੜਾ ਹੈਗਾ ਨੀਵਾਂ ਇਲਾਕਾ ਹੈ। ਦੇਖੋ ਤੁਸੀਂ ਆਹ ਸੜਕ ਦਾ ਹਾਲ, ਇਹ ਨਦੀ ਨੇ ਕਾਫੀ ਜ਼ਿਆਦਾ ਇੱਥੇ ਨੁਕਸਾਨ ਕੀਤਾ ਹੈਗਾ। ਇੱਥੇ ਦੇ ਘਰ ਨੇ ਤਕਰੀਬਨ ਹੁਣ ਠੀਕ ਨੇ, ਹੁਣ ਤਾਂ ਮੈਨੂੰ ਇੱਥੇ ਘਰ ਪਾਣੀ ਨਹੀਂ ਨਜ਼ਰ ਆ ਰਿਹਾ। ਪਹਿਲਾਂ ਇੱਥੇ ਬਹੁਤ ਜ਼ਿਆਦਾ ਪਾਣੀ ਸੀਗਾ ਕਿਉਂਕਿ ਇਹ ਨਦੀ ਦੇ ਬਿਲਕੁਲ ਕੰਢੇ 'ਤੇ ਹੀ ਆ।
ਆ ਦੇਖ ਲਓ ਤੁਸੀਂ ਬਿਲਕੁਲ ਨਦੀ ਨਾਲ ਹੀ ਆ। ਬੇਸ਼ੱਕ ਮਕਾਨਾਂ ਦੇ ਵਿੱਚੋਂ ਪਾਣੀ ਨਿਕਲ ਚੁੱਕਿਆ ਹੈਗਾ ਪਰ ਕਈ ਮਕਾਨਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖਰਾਬ ਹੈ ਹਨਾ। ਪਤਾ ਨਹੀਂ ਕਦੋਂ ਸ਼ਾਇਦ ਇਹ ਡਿੱਗ ਜਾਣ ਕਿਉਂਕਿ ਮਕਾਨਾਂ ਦੇ ਵਿੱਚ ਦੇਖੋ ਕਾਫੀ ਜ਼ਿਆਦਾ ਤੇੜਾਂ ਵਗੈਰਾ ਆ ਚੁੱਕੀਆਂ ਨੇ। ਆਪਾਂ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਇੱਥੇ ਕਿੰਨਾ ਕੁ ਪਾਣੀ ਆਇਆ ਸੀਗਾ ਤੁਹਾਡੇ? ਬਹੁਤ ਪਾਣੀ ਆਇਆ ਜੀ ਸਾਡੇ ਅੰਦਰ ਤੱਕ, ਕਮਰੇ ਦੀ ਤਰੇੜ ਸਾਰੀ ਆ ਗਈ, ਅੰਦਰ ਤੱਕ ਆ ਗਈ ਹੈਗੀ ਆ। ਬਹੁਤ ਨੁਕਸਾਨ ਹੋ ਗਿਆ, ਡਿੱਗਣ ਦਾ ਖਤਰਾ, ਛੋਟੇ ਛੋਟੇ ਬੱਚੇ ਹੈਗੇ। ਅੱਛਾ ਜੀ। ਹਾਂਜੀ ਕੋਈ ਪਤਾ ਨਹੀਂ, ਜਦੋਂ ਮਰਜ਼ੀ ਡਿੱਗ ਸਕਦੀ ਹੈਗੀ। ਅੱਛਾ ਜੀ। ਕਿੰਨਾ ਕੁ ਪਾਣੀ ਸੀ ਰਾਜ ਇੱਥੇ? ਬਹੁਤ ਜ਼ਿਆਦਾ ਇੱਥੇ ਪਾਣੀ ਸੀ, ਨਦੀ ਦਾ ਤਾਂ ਪਾਣੀ ਬਹੁਤ ਆ ਹੀ ਗਿਆ ਸੀ, ਇਸ ਲਈ ਕੰਧਾਂ ਵੀ ਸਾਡੀਆਂ ਟੁੱਟ ਗਈਆਂ। ਕੰਧਾਂ ਵੀ ਟੁੱਟ ਗਈਆਂ। ਆ ਇਹਨਾਂ ਦਾ ਘਰ ਹੈ ਦੋਸਤੋ, ਤੁਸੀਂ ਦੇਖ ਲਓ ਹਨਾ, ਕਾਫੀ ਜ਼ਿਆਦਾ ਹਾਲਤ ਵੈਸੇ ਖਰਾਬ। ਵਾਲਿਆਂ ਵਾਲੇ ਕਮਰੇ ਵੀ ਟੁੱਟ ਗਏ ਹੈਗੇ ਸਾਡੇ। ਅੱਛਾ ਜੀ। ਹਾਂਜੀ ਵਾਲਿਆਂ ਦੇ ਸਾਰੇ ਕੋ ਵਾਲੇ ਟੁੱਟ ਗਏ, ਥੱਲੇ ਡਿੱਗ ਗਏ ਹੈਗੇ। ਅੱਛਾ ਥੱਲੇ ਡਿੱਗ ਗਏ। ਕਾਫੀ ਜਿਹੜਾ ਇੱਧਰ ਨੁਕਸਾਨ ਹੋਇਆ ਲੋਕਾਂ ਦਾ। ਤੇ ਹੋਰ ਕੁਝ ਬੋਲਣਾ ਚਾਹੁੰਦੇ ਹੋ? ਜੀ ਬਸ ਜੀ, ਬਹੁਤ ਮਿਹਰਬਾਨੀ ਹੈ, ਸਾਨੂੰ ਕੁਝ ਕਰਵਾ ਕੇ ਦਿਓ, ਗਰੀਬ ਆਦਮੀ ਆ, ਬਹੁਤ ਮੁਸ਼ਕਲ ਆ ਸਾਡਾ, ਬਹੁਤ ਬਹੁਤ ਅਸੀਂ ਧੰਨਵਾਦ ਆ ਸਰਕਾਰ। ਹਾਂਜੀ ਜੀ, ਇਹਨਾਂ ਤੋਂ ਵੀ ਹੈਲਪ ਹੁੰਦੀ ਹੈ, ਜ਼ਰੂਰ ਇਹਨਾਂ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ ਕਿਉਂਕਿ ਮੁਸੀਬਤ ਦੇ ਵਿੱਚ ਕੋਈ ਵੀ ਫਸ ਸਕਦਾ ਹੈ ਨਾ, ਕਦੇ ਵੀ ਕਿੱਥੇ ਵੀ ਹਾਲਾਤ ਇਹੋ ਜਿਹੇ ਹੋ ਸਕਦੇ ਨੇ। ਸੋ ਵੱਧ ਤੋਂ ਵੱਧ ਤੁਸੀਂ ਵੀਡੀਓ ਵੀ ਸ਼ੇਅਰ ਕਰ